ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇਸ ਰੀਆਰਡਰ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਸਕੈਨ ਕਰਦੇ ਹਾਂ ਤੇ ਪਤਾ ਲਾਉਂਦੇ ਹਾਂ ਕਿ ਇਸ ਦੇ ਵਿੱਚ ਗੱਲ ਕਿਸ ਦੇ ਬਾਰੇ ਹੋ ਰਹੀ ਹੈ। ਇਸ ਨੂੰ ਅਤੇ ਸਕੈਨ ਕਰਕੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਇਸ ਦੇ ਵਿੱਚ 3 ਅਲੱਗ-ਅਲੱਗ ਈਅਰਸ ਮੈਂਸ਼ਨ ਕੀਤੇ ਹਨ, ਜੋ ਕਿ ਹਨ 1776, 1789 ਐਂਡ 1550। ਨਾਲ ਹੀ ਨਾਲ ਇਸ ਦੇ ਵਿੱਚ ਰੋਡਸ ਆਫ ਰੇਲਸ ਦੀ ਗੱਲ ਹੋਈ ਹੈ, ਵੈਗਨਵੇਜ਼ ਦੀ ਗੱਲ ਹੋਈ ਹੈ, ਵੁੱਡ ਦੀ ਗੱਲ ਹੋਈ ਹੈ, ਦੈਨ ਆਇਰਨ ਦੀ ਗੱਲ ਹੋਈ ਹੈ ਤੇ ਲੋਕੋਮੋਟਿਵਸ ਦੀ ਗੱਲ ਹੋਈ ਹੈ। ਜਦੋਂ ਕਦੇ ਵੀ ਆਪਾਂ ਨੂੰ ਇਹੋ ਜਿਹਾ ਰੀਆਰਡਰ ਆਉਂਦਾ ਹੈ ਜਿਸ ਦੇ ਵਿੱਚ ਅਲੱਗ-ਅਲੱਗ ਨੰਬਰ ਆਫ ਈਅਰਸ ਮੈਂਸ਼ਨ ਕੀਤੇ ਹੋਣ, ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਉਹ ਈਅਰ ਦੀ ਗੱਲ ਹੋਵੇਗੀ ਜੋ ਪਹਿਲਾਂ ਹੋ ਚੁੱਕਿਆ ਹੈ, ਮੀਨਸ ਜੋ ਪਹਿਲਾਂ ਆਉਂਦਾ ਹੈ। ਆਪਾਂ ਹੁਣ ਆਪਣਾ ਟੌਪਿਕ ਸੈਂਟੈਂਸ ਲੱਭਦੇ ਹਾਂ ਅਤੇ ਟੌਪਿਕ ਸੈਂਟੈਂਸ ਲੱਭਣ ਦੇ ਲਈ ਆਪਾਂ ਹਰ ਇੱਕ ਲਾਈਨ ਦੇ ਫਿਊ ਵਰਡਸ ਨੂੰ ਰੀਡ ਕਰਦੇ ਹਾਂ। By 1776, iron had replaced the wood in the rails. ਉਹਨਾਂ ਨੇ ਕਿਹਾ ਕਿ 1776 ਦੇ ਵਿੱਚ ਆਇਰਨ ਨੇ ਵੁੱਡ ਨੂੰ ਰਿਪਲੇਸ ਕਰ ਦਿੱਤਾ ਸੀ। Next is these primitive railed roads consist of wood rails. These ਇੱਥੇ these ਨਹੀਂ ਪਤਾ ਕਿ these ਕੌਣ ਹੈ। Roads of rails called wagonways were being used in Germany as early as 1550. ਹਾਂਜੀ, ਇੱਥੇ 1550 ਦੀ ਗੱਲ ਹੋਈ ਹੈ, ਜਿੱਥੇ ਕਿਹਾ ਗਿਆ ਹੈ ਕਿ ਜੋ roads of rail ਸੀ, ਜਿਨ੍ਹਾਂ ਨੂੰ wagonways ਵੀ ਕਹਿੰਦੇ ਸਨ, ਉਹ ਜਰਮਨੀ ਵਿੱਚ ਯੂਜ਼ ਹੋਏ ਸਨ 1550 ਦੇ ਵਿੱਚ। The flange was a groove that allowed the wheels to better grip. ਇਹ ਇੱਕ ਤਰ੍ਹਾਂ ਦੀ explanation ਹੈ। In 1789, Englishman William Jessup designed the first wagons with flanged wheels. ਉਸਨੇ flanged wheel ਦੇ ਨਾਲ ਫਸਟ ਵੈਗਨਸ ਬਣਾਈਆਂ ਸੀ। ਕਦੋਂ ਬਣਾਈਆਂ ਸਨ? 1789 ਦੇ ਵਿੱਚ। ਇਹਨਾਂ ਸਭ ਨੂੰ ਪੜ੍ਹ ਕੇ ਹੁਣ ਆਪਾਂ ਨੂੰ ਪਤਾ ਲੱਗਦਾ ਹੈ ਕਿ ਜੋ ਸਭ ਤੋਂ ਪਹਿਲਾਂ ਹੋਇਆ ਸੀ, ਜਾਂ ਜਿਸ ਦੇ ਬਾਰੇ ਗੱਲ ਹੋਈ ਹੈ, ਉਹ ਹੈ roads of rails called wagonways, ਜੋ ਕਿ as early as 1550 ਦੇ ਵਿੱਚ ਯੂਜ਼ ਕੀਤੇ ਗਏ ਸਨ। ਹੁਣ ਜੋ ਇਸ ਤੋਂ ਬਾਅਦ ਗੱਲ ਹੋਏਗੀ ਉਹ ਫਿਰ roads of rails ਦੀ ਹੀ ਗੱਲ ਹੋਵੇਗੀ ਅੱਗੇ, ਅਤੇ ਆਪਾਂ ਪੜ੍ਹ ਕੇ ਦੇਖਦੇ ਹਾਂ ਕਿ ਨੈਕਸਟ ਇਸ ਦੇ ਬਾਰੇ ਕਿੱਥੇ ਗੱਲ ਹੋਈ ਹੈ। ਜੋ ਫਰਸਟ ਲਾਈਨ ਹੈ ਇਸ ਦੇ ਵਿੱਚ ਆਇਰਨ ਦੀ ਗੱਲ ਹੋਈ ਹੈ, ਸੈਕੰਡ ਲਾਈਨ ਹੈ ਇਸ ਦੇ ਵਿੱਚ ਰੇਲਡ ਰੋਡਸ ਦੀ ਗੱਲ ਹੋਈ ਹੈ, ਥਰਡ ਹੈ ਇਸ ਦੇ ਵਿੱਚ ਫਲੈਂਜ ਦੀ ਗੱਲ ਹੋਈ ਹੈ, ਜੋ ਨੈਕਸਟ ਹੈ ਉਸ ਦੇ ਵਿੱਚ ਵੀ ਫਲੈਂਜਡ ਵੀਲ ਦੀ ਗੱਲ ਹੋਈ ਹੈ। ਮਤਲਬ ਸੈਕੰਡ ਸੈਂਟੈਂਸ ਹੈ ਜਿਸ ਦੇ ਵਿੱਚ ਰੇਲਡ ਰੋਡਸ ਹੈ ਉਸ ਦੇ ਬਾਰੇ ਗੱਲ ਕੀਤੀ ਗਈ ਹੈ। ਕੀ ਕਿਹਾ ਗਿਆ ਹੈ ਕਿ ਇਹ ਵੁਡਨ ਰੇਲਸ ਹੁੰਦੀਆਂ ਸੀ, ਜਿਸ ਦੇ ਵਿੱਚ ਹਾਰਸ ਡਰਾਊਨ ਵੈਗਨਸ ਜਾਂ ਕਾਰਟਸ ਮੂਵ ਹੁੰਦੀਆਂ ਸੀ ਗ੍ਰੇਟਰ ਈਜ਼ ਦੇ ਨਾਲ ਦੈਨ ਓਵਰ ਡਰਟ ਰੋਡਸ। ਵੈਗਨਵੇਜ਼ ਵਰ ਦਾ ਬਿਗਨਿੰਗ ਆਫ ਮਾਡਰਨ ਰੇਲ ਰੋਡਸ। ਹਾਂਜੀ, ਇਸ ਤੋਂ ਬਾਅਦ ਕੀ ਹੋਇਆ? ਇਸ ਤੋਂ ਬਾਅਦ ਆਪਣਾ ਇਹ ਸੈਂਟੈਂਸ ਆਉਂਦਾ ਹੈ। ਕਿਉਂ ਆਉਂਦਾ ਹੈ? ਕਿਉਂਕਿ 1550 ਤੋਂ ਬਾਅਦ 76 ਆਉਂਦਾ ਹੈ, ਨਾ ਕਿ 79। ਇੱਥੇ ਕੀ ਹੋਇਆ? ਵੁੱਡ ਤੋਂ ਬਾਅਦ ਵੁੱਡ ਨੂੰ ਰਿਪਲੇਸ ਕਿਸਨੇ ਕੀਤਾ? ਆਇਰਨ ਨੇ ਰਿਪਲੇਸ ਕੀਤਾ। ਆਇਰਨ ਹੈਡ ਰਿਪਲੇਸ ਦਾ ਵੁੱਡ ਇਨ ਦਾ ਰੇਲਸ ਐਂਡ ਵੀਲਸ ਔਨ ਦੀ ਕਾਰਟਸ। ਨੈਕਸਟ ਇਸ ਤੋਂ ਬਾਅਦ ਕੀ ਹੋਇਆ? ਆਪਣੇ ਕੋਲ ਆਇਆ 1789। ਇਸ ਦੇ ਵਿੱਚ ਕੀ ਡਿਜ਼ਾਈਨ ਕੀਤਾ ਗਿਆ? ਫਸਟ ਵੈਗਨਸ ਵਿਦ ਫਲੈਂਗਡ ਵੀਲਸ। ਹੁਣ ਫਲੈਂਗਡ ਵੀਲਸ ਉਹ ਇਹ ਹੈ, what is a flank? ਇਹ ਆਪਣਾ ਕੰਕਲੂਜਨ ਹੈ। ਆਪਣਾ ਆਨਸਰ ਬਿਲਕੁਲ ਸਹੀ ਹੈ। ਇਹ ਆਨਸਰ ਲੱਭਣ ਦੇ ਲਈ ਆਪਾਂ ਨੰਬਰ ਆਫ ਈਅਰਸ ਦੀ ਟੈਕਨੀਕ ਯੂਜ਼ ਕੀਤੀ ਕਿ ਜੋ ਪਹਿਲਾਂ ਹੋਇਆ ਹੋਵੇਗਾ ਉਹੀ ਪਹਿਲਾਂ ਆਵੇਗਾ। ਦੈਨ ਆਪਾਂ ਮੈਚਿੰਗ ਵਰਡ ਟੈਕਨੀਕ ਯੂਜ਼ ਕੀਤੀ ਅਤੇ ਦੈਨ 1 by 1 ਆਪਾਂ ਆਪਣੇ ਜੋ ਪੇਅਰ ਸੀ ਉਹਨਾਂ ਨੂੰ ਇੱਕ ਦੂਜੇ ਦੇ ਨਾਲ ਜੋੜਿਆ। ਥੈਂਕ ਯੂ।